ਦੱਸ ਸਜਣਾ ਕਿਵੇਂ ਭੁੱਲ ਜਾਈਏ ਆਪਣੇ ਪਿੰਡਾਂ ਥਾਵਾਂ ਨੂੰ, ਦੇਸੀ ਰੀਤ ਰਿਵਾਜਾਂ ਨੂੰ ਤੇ ਰੱਬ ਵਰਗੀਆਂ ਮਾਵਾਂ ਨੂੰ ਕਿਵੇਂ ਭੁੱਲ ਜਾਈਏ ਉਹ ਬਚਪਨ ਜਿਹੜਾ ਪਿੰਡ ਵਿਚ ਰਹਿ ਕੇ ਬੀਤ ਗਿਆ, ਹਾਰ ਗਿਆ ਸਾਡਾ ਪੰਜਾਬੀ ਵਿਰਸਾ ਪਰ ਇਹ ਫੈਸ਼ਨ ਜੀਤ ਗਿਆ। ਨਿੱਕੇ ਨਿੱਕੇ ਹੁੰਦੇ ਸੀ ਮਾਂ ਨੇ ਅਖਾਣਾ ਕੰਨ ਦੇ ਉੱਤੋਂ ਫੜ ਕੇ ਜੀ ਲੈ ਉਹ ਪੁੱਤਰ ਫੜ ਲੈ ਪੈਦਾ ਆ ਮਸੀਤੋਂ ਫੜ ਕੇ ਜੀ, ਮਸੀਤੋਂ ਫੜ ਕੇ ਘਰ ਨੂੰ ਮੁੜਨਾ, ਮਾਂ ਨੇ ਦੁੱਧ ਮਧਾਣੀ ਫੇਰ ਲੈਣੀ, ਦਹੀਂ ਰੋਟੀ ਦਹੀਂ ਲੱਸੀ ਮੱਖਣੀ ਉੱਤੋਂ ਹੋਰ ਦੇਣੀ, ਲੱਸੀ ਲੈਣ ਲਈ ਆਈ ਗਵਾਂਢਣ ਗੱਲਾਂ ਕਰਨ ਲਈ ਘੇਰ ਲੈਣੀ। ਪਿੰਡ ਵਿਚ ਇੱਕ ਸਕੂਲ ਹੁੰਦਾ ਸੀ ਜਿੱਥੇ ਪੜ੍ਹਨ ਲਈ ਜਾਂਦੇ ਸੀ, ਟਾਕੀਆਂ ਦਾ ਬਸਤਾ ਮਲੇਸ਼ੀਆ ਦੀ ਵਰਦੀ, ਨਾ ਕੋਈ ਡੈਕਸ ਨਾ ਟਾਟ ਹੋਣਾ, ਬੋਰੀ ਕਰਨ ਜਾਂਦੇ ਸੀ, ਜੁਮੇ ਦੀ ਇੱਕ ਛੁੱਟੀ ਹੋਣੀ, ਮਰੱਬੇ ਚੱਲਦਾ ਵੇਲਣਾ ਦੀ ਠੰਡੀ ਠੰਡੀ ਰੋ ਪੀਣੀ, ਤੱਤਾ ਤੱਤਾ ਗੁੜ ਖਾਣਾ, ਨੰਗੇ ਪੈਰੀ ਚੂਰੇ ਉੱਤੇ ਖੇਲਣਾ ਜੀ, ਬਾਪ ਦੀ ਉਂਗਲੀ ਫੜ ਕੇ ਜਿਹੜੇ ਮੇਲੇ ਵੇਖ ਲਏ, ਟੱਬਰ ਦਾ ਇਤਫਾਕ ਨਹੀਂ ਮੁੰਨਣਾ ਜੋ ਕੱਠਿਆਂ ਥੱਲੇ ਸੇਕ ਲਏ। ਸ਼ਹਿਰ ਵਸਿੰਦਿਆ ਸਜਣਾ ਬੜਾ ਹੀ ਕਰਮ ਰੱਬ ਦਾ ਏ, ਅਸਲੀ ਪਿਆਰ ਮੁਹੱਬਤ ਅੱਜ ਵੀ ਪਿੰਡਾਂ ਦੇ ਵਿੱਚ ਲੱਭਦਾ ਏ ਕਿ ਸਾਨੂੰ ਹਾਲੇ ਤੱਕ ਨਹੀਂ ਭੁੱਲਿਆ, ਸ਼ਹਿਰ ਤੋਂ ਸੋਹਣਾ ਚੱਕ ਨਹੀਂ ਭੁੱਲਿਆ, ਸਾਨੂੰ ਹਾਲੇ ਤੱਕ ਨਹੀਂ ਭੁੱਲਿਆ, ਸ਼ਹਿਰ ਤੋਂ ਸੋਹਣਾ ਚੱਕ ਨਹੀਂ ਭੁੱਲਿਆ, ਹਰਨੀ ਵਰਗੀ ਅੱਖ ਨਹੀਂ ਭੁੱਲੀ, ਚੀਤੇ ਵਰਗਾ ਨੱਕ ਨਹੀਂ ਭੁੱਲਿਆ।